हेलो एंड वेलकम, तुसी देख रहे हो अपना फेवरेट शो स्नैप स्टोरीज ते मैं हां थोड़ी फेवरेट होस्ट सोनाली। स्टार्स दियां अपडेट स्टोरीज दे नाल नाल मिलेगी बॉलीवुड ते बॉलीवुड दी दुनिया दी हर हैपनिंग स्टोरी साडे इस खास शो ते। ता हो जाओ तैयार स्नैप स्टोरी दे इस सुहाने सफर ते जा ले। सो व्हाई वेट, लेट्स स्टार्ट विद द ब्रांड न्यू एपिसोड ऑफ स्नैप स्टोरीज। म्यूजिक इंडस्ट्री ना हर दिन ग्रो कर रही है। नवे नवे सिंगर्स ते कंपोजर्स अपने एक्सपेरिमेंट्स ते नाल म्यूजिक नू एक अलग ही मुकाम ते लेके जा रहे ने। जिवें अजकल एक तो एक वधिया म्यूजिक सॉन्ग सानू सुनन नू भी मिल रहे ने। हुण शिप्रा गोल ते जिमी क्लेयर दे नवे सॉन्ग जिगरियां यारा दी गल कर लो। रिलीज़ होने के कुछ दिन बाद ही ना ये सॉन्ग हले तक फैंस दे दिलां विच बढ़िया होया है। शिप्रा वे सॉन्ग नु ना अपनी स्नैप स्टोरीज से जंप के फ्लॉन्ट कर रही है। देखो ता कि वे शॉपिंग करते हुए भी शिप्रा अपने सॉन्ग नु गुनगुना रही है। वधिया कंपोजिशंस लिरिक्स ते आवाज द ब्लेंड एक सॉन्ग नु परफेक्ट बनाउंदा है। ते शिप्रा दा ये सॉन्ग ना है ही परफेक्ट। वैसे सॉन्ग नु फैंस दा काफी चंगा रिस्पॉन्स भी मिल रहा है ते शिप्रा इस खुशी नु स्नैप स्टोरीज से अपडेट करके सेलिब्रेट कर रही है। ये गल सुन ले जिगरिया हो यारा, तू ता वैली हो गया आरा, तेरे सिर ते पंचे थारा में कंडे चुग दे तेरे राह चो। स्टार्स दी लाइफ ओनी भी फिल्मी नहीं हुंदी जिवें कि उन्हां दे फैन सोचते ने। कैमरा से दूर जदों ये स्टार्स खुद लई क्वालिटी टाइम काटते ने तो उस विच किन्ना सुकून हुंदा है। ये दिखाउंदी है साडे अगले स्टार दी स्नैप स्टोरी। वेल ए स्टार कोई हो नहीं बल्कि हिमांशी खुराना है। वाओ, हिमांशी जिन्नी चंगी मॉडल है उन्नी चंगी प्लेयर भी है। वैसे इस विजिट के दौरान ना साड़ी ये स्टार कैनेडा एक वेकेशन ते बास्केटबॉल खेलती हुई नजर आई। ओ वी लाइक अ प्रो। देखो तो हिमांशी के में मस्त अंदाज विच इस गेम नू एंजॉय कर रही है। इस गोल नू हिट करके ना हिमांशी ने साबित कर दिता है मॉडलिंग होवे या फिर गेम दा मैदान ओना नू टक्कर देना कोई सौखा काम नहीं है। वाओ, माय प्रिंसेस। आजकल दी पाच दौड़ वाली लाइफ विच ना म्यूजिक सब तो चंगा स्ट्रेस बस्टर है। ते जैज़ तामी दा न्यू सॉन्ग कई साल फैंस नू बेहद पसंद आ रहा है। ते एक बार फिर जैस ने ना इस लेटेस्ट सॉन्ग दे नाल सब दा दिल जीत लिया है। मैनू लगता है कि ये सॉन्ग खुद जैस दा पर्सनल फेवरेट है। जैस तामी लव्स म्यूजिक ते जिथे भी मौका मिले वो अपना जैमिंग सेशन शुरू कर देंदे हैं। एक भी ना मन्नी ओने मैं ते मन्निया सी लख लगदा है खुश नहीं होके मेरे कोलो वक। इतनी जैस दा ये सेशन इसलिए भी खास है क्योंकि इतने वो अपने नवे सॉन्ग नू गुनगुना रहे ने। ते जैस ने ना इतने अपने सॉन्ग दा रीप्राइज वर्जन अपने फैंस लई गा के शेयर किया है। ते जैस ने इतने कई साल सॉन्ग दिया कुछ लाइन्स नू एक डिफरेंट अंदाज विच गाया है। वैसे जैस दी स्नैप स्टोरी देख के तो मैं डेफिनेटली कह सकती हाँ कि उन्हां दे म्यूजिक विच जादू है। अखियां दी गिली होई है जाने दिया मैनू तक तक चली होई है। आई एम द बिगेस्ट फैन ऑफ बी प्राक। उन्हां दे सॉन्ग्स किन्ने कैची होंदे ने ना। वैसे आई वुड से बी प्राक दे सॉन्ग्स ना हमेशा ही फैंस लई कुछ डिफरेंट लैके आंदे सी, पर उन्हां दे लेटेस्ट सॉन्ग तेरे नैन ने इस गल ते ना एक सवाल खड़ा कर दिता है। सवाल ए कि सच्ची बी प्राक दे सॉन्ग किसे तो इंस्पायर नहीं होंदे। फेमस म्यूजिक कंपोजर मंच म्यूजिक ने ना अपनी स्नैप स्टोरी ते कुछ अजिहा अपडेट किया है। मे बी जिसनों सुन के ना बी प्राक थोड़ा बुरा मन सकते ने।
ਇਨਸਪੀਰੇਸ਼ਨ ਪਤਾ ਨਹੀਂ ਕਿੱਥੋਂ ਆਇਆ, ਬਟ ਆਈ ਹੈਵ ਟੂ ਸੇ ਆਪਾਂ ਦੋ ਗਾਣੇ ਬਣਾਏ ਸੀਗੇ ਬੈਕ ਇਨ ਦ ਡੇ। ਮਾਂਜਨੇ ਨਾ ਆਪਣੀ ਸਨੈਪ ਸਟੋਰੀ ਤੇ ਬੀ ਪਰਾਗ ਦੇ ਨਵੇਂ ਸੌਂਗ ਦੀ ਤਾਰੀਫ ਕਰਨ ਦੇ ਨਾਲ ਨਾਲ ਇਸ ਨੂੰ ਆਪਣੇ ਕੰਪੋਜ਼ ਕੀਤੇ ਹੋਏ ਕੁਝ ਸੌਂਗਸ ਤੋਂ ਇਨਸਪਾਇਰ ਦੱਸ ਦਿੱਤਾ ਹੈ, ਯਾਨੀ ਕਿ ਦੱਬੇ ਹੋਏ ਸ਼ਬਦਾਂ ਵਿੱਚ ਮਾਂਜਨੇ ਕਲੀਅਰ ਕਰ ਦਿੱਤਾ ਹੈ ਕਿ ਬੀ ਪਰਾਗ ਨੇ ਜੋ ਮਿਊਜ਼ਿਕ ਹੁਣ ਚੁਣਿਆ ਹੈ ਨਾ, ਇਸ ਤਰ੍ਹਾਂ ਦੇ ਮਿਊਜ਼ਿਕ ਨੂੰ ਆਪਣੇ ਸੌਂਗਸ ਵਿੱਚ ਕਈ ਵਾਰ ਯੂਜ਼ ਕਰ ਚੁੱਕੇ ਨੇ, ਉਹ ਵੀ ਬਹੁਤ ਪਹਿਲੇ। And this one, Na Todo, Lambert Paji na mein kita sega gana. Ho na todo, dil saada sone. Mankhe na talk de song da intizar kar rahe fans lai, ek surprise hai. Oh, eh, ke oh bahut jald apne nave song nu laikhe aan wale ne. Te, eh song kinna khas hai, eh das diya ona di snap story. Well, na, main das tama ke Mankhe da agla song Manj Music de naal hai. ਤੇ ਸੌਂਗ ਦੀ ਸ਼ੂਟਿੰਗ ਵੀ ਪੂਰੀ ਹੋ ਚੁੱਕੀ ਹੈ ਤੇ ਇੱਥੇ ਨਾ ਇੱਕ ਮਸਤੀ ਭਰੀ ਸਟੋਰੀ ਸਾਹਮਣੇ ਆਈ ਹੈ ਜਿਸ ਵਿੱਚ ਨਾ ਮਨਕਿਰਨ ਦੇ ਨਾਲ ਨਾਲ ਮੰਜ ਸੌਂਗ ਨੂੰ ਲੈ ਕੇ ਸੁਪਰ ਐਕਸਾਈਟਡ ਨਜ਼ਰ ਆ ਰਹੇ ਨੇ। It's a wrap. Video shoot is done. Oh. Right now, Monkey is all like in the building. Gifty, hey, number one right here, Mr. Gifty in the house. All the girls. ਵੈਸੇ ਸਟੋਰੀ ਵਿੱਚ ਨਾ ਮੰਜ ਮਿਊਜ਼ਿਕ ਤੇ ਮਨਕਿਰਤ ਦੇ ਇਲਾਵਾ ਵੀਡੀਓ ਡਾਇਰੈਕਟਰ ਗਿਫਟੀ ਵੀ ਨਜ਼ਰ ਆ ਰਹੇ ਨੇ। ਗੱਲ ਕਰੀਏ ਮਨਕਿਰਤ ਦੀ ਦੂਜੀ ਸਨੈਪ ਸਟੋਰੀ ਦੀ ਤਾਂ ਉਹਨਾਂ ਨੇ ਆਪਣੇ ਪਸੰਦ ਦਾ ਇੱਕ ਸੌਂਗ ਗਾ ਕੇ ਆਪਣੇ ਫੈਨਸ ਨਾਲ ਸ਼ੇਅਰ ਕੀਤਾ ਹੈ। ਉਸ ਵਿੱਚ ਨਾ ਉਹ ਪੰਜਾਬੀ ਸਿੰਗਰ ਕੇ ਐਸ ਮੱਖਣ ਦਾ ਹਿੱਟ ਸੌਂਗ ਗਾ ਰਹੇ ਨੇ। ਮਿੱਤਰਾਂ ਦੀ ਮੋਟਰ ਤੇ ਕੱਚ ਦੀ ਗਲਾਸੀ ਖੜ ਕੇ ਸ਼ਾਮ ਨੂੰ ਬੁਲਾਉਂਦੇ ਬੱਕਰੇ ਭੁੰਨ ਦੇ ਕਬੂਤਰ ਫੜ ਕੇ ਸਟਾਰਸ ਦੀ ਇੰਟਰਸਟਿੰਗ ਸਟੋਰੀਜ਼ ਦਾ ਸਫ਼ਰ ਇੰਜ ਹੀ ਰਹੇਗਾ ਜਾਰੀ, ਪਰ ਫਿਲਹਾਲ ਵੇਲਾ ਹੋ ਗਿਆ ਹੈ ਇੱਕ ਛੋਟੇ ਜਿਹੇ ਬ੍ਰੇਕ ਦਾ। ਵੈਲ ਇੱਥੇ ਰੁਕਦੇ ਹਾਂ ਇੱਕ ਛੋਟੇ ਜਿਹੇ ਬ੍ਰੇਕ ਲਈ, ਬਟ ਤੁਸੀਂ ਕਿਤੇ ਨਹੀਂ ਜਾਣਾ ਕਿਉਂਕਿ ਬ੍ਰੇਕ ਦੇ ਉਸ ਪਾਰ ਹੈ ਬਹੁਤ ਕੁਝ ਖਾਸ। ਤੁਸੀਂ ਦੇਖਦੇ ਰਹੋ ਆਪਣਾ ਫੇਵਰੇਟ ਸ਼ੋਅ ਸਨੈਪ ਸਟੋਰੀਜ਼। ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਤੁਹਾਡਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਆਪਣਾ ਫੇਵਰੇਟ ਸ਼ੋਅ ਸਨੈਪ ਸਟੋਰੀਜ਼। ਮੂਵਿੰਗ ਔਨ ਟੂ ਆਰ ਨੈਕਸਟ ਸਨੈਪ ਸਟੋਰੀ, ਗੱਲ ਕਰਦੇ ਹਾਂ ਮਿਲਨ ਗਾਵਾ ਦੇ ਨਵੇਂ ਸੌਂਗ ਜ਼ਿੰਦਗੀ ਦੀ ਪੌੜੀ ਦੀ। ਵੈਲ ਮੈਂ ਦੱਸ ਦਵਾਂ ਕਿ ਸੌਂਗ ਨੂੰ ਫੈਨਸ ਤਾਂ ਪਸੰਦ ਕਰ ਹੀ ਰਹੇ ਨੇ, ਪਰ ਸੈਲੀਬ੍ਰਿਟੀਜ਼ ਵੀ ਇਸ ਮਾਮਲੇ ਵਿੱਚ ਪਿੱਛੇ ਨਹੀਂ ਹੈ। ਫੇਮਸ ਪਲੇਬੈਕ ਸਿੰਗਰ ਹਿਮਾਨੀ ਕਪੂਰ ਨੇ ਨਾ ਮਿਲਨ ਦੇ ਇਸ ਨਵੇਂ ਸੌਂਗ ਨੂੰ ਆਪਣੇ ਹੀ ਅੰਦਾਜ਼ ਵਿੱਚ ਗਾ ਕੇ ਸ਼ੇਅਰ ਕੀਤਾ ਹੈ। ਆਦਤ ਪੈ ਜੂ ਹੱਸਣ ਦੀ ਤੈਨੂੰ ਅੱਖ ਚੋਂ ਹੰਝੂ ਨਹੀਂ ਤੂੰ ਚੋਣਾ ਖੁਸ਼ ਰੱਖੂਗਾ ਐਨਾ ਤੈਨੂੰ ਭੁੱਲ ਜਾਣਾ ਐ ਤੂੰ ਰੋਣਾ। ਮਿਲਿੰਦ ਗਾਵਾ ਨਾ ਇਸ ਸਟੋਰੀ ਨੂੰ ਦੇਖ ਕੇ ਇੰਨੇ ਖੁਸ਼ ਹੋਏ ਕਿ ਉਹਨਾਂ ਨੇ ਇੱਕ ਪਿਆਰੇ ਜਿਹੇ ਮੈਸੇਜ ਦੇ ਨਾਲ ਇਸ ਨੂੰ ਆਪਣੀ ਸਨੈਪ ਸਟੋਰੀ ਤੇ ਰੀਪੋਸਟ ਵੀ ਕੀਤਾ। ਵੈਲ ਮਿਲਿੰਦ ਲਈ ਇਹ ਪੋਸਟ ਇਸ ਲਈ ਵੀ ਖਾਸ ਹੈ ਕਿਉਂਕਿ ਉਹ ਤੇ ਹਿਮਾਨੀ ਇੱਕ ਦੂਜੇ ਨੂੰ ਡੇਟ ਕਰ ਰਹੇ ਨੇ। ਵੈਸੇ ਮਿਲਿੰਦ ਜ਼ਿੰਦਗੀ ਦੀ ਪੌੜੀ ਜਿਸ ਦੇ ਨਾਲ ਚੜ੍ਹਨਾ ਚਾਹੁੰਦੇ ਨੇ ਉਹ ਕੋਈ ਹੋਰ ਨਹੀਂ ਬਲਕਿ ਹਿਮਾਨੀ ਕਪੂਰ ਹੈ, ਤੇ ਸਟੋਰੀ ਵਿੱਚ ਨਾ ਇਹਨਾਂ ਦੋਨਾਂ ਦਾ ਪਿਆਰ ਸਾਫ਼ ਝਲਕ ਰਿਹਾ ਹੈ। ਪਿਆਰ ਤੂੰ ਵੀ ਵੱਧ ਤੈਨੂੰ ਪਿਆਰ ਕਰਾਂਗੇ ਜ਼ਿੰਦਗੀ ਦੀ ਪੌੜੀ ਜਿੱਥੇ ਤੱਕ ਚੜ੍ਹਾਂਗੇ ਤੇਰੇ ਨਾਲ ਚੜ੍ਹਾਂਗੇ। ਸਨੈਪ ਸਟੋਰੀ ਦੇ ਇਸ ਮਿਊਜ਼ੀਕਲ ਸਫ਼ਰ ਨੂੰ ਅੱਗੇ ਵਧਾਉਂਦੇ ਹੋਏ ਹੁਣ ਗੱਲ ਕਰਦੇ ਹਾਂ ਸਾਰਾ ਗੁਰਪਾਲ ਦੀ। ਐਜ਼ ਵੀ ਆਲ ਨੋ ਸਾਰਾ ਹੈ ਤਾਂ ਇੱਕ ਮਾਡਲ, ਪਰ ਸਿੰਗਿੰਗ ਨੂੰ ਲੈ ਕੇ ਉਹ ਕਾਫੀ ਪੈਸ਼ਨੇਟ ਹੈ। ਵੈਸੇ ਅੱਜ ਕੱਲ੍ਹ ਨਾ ਉਹਨਾਂ ਦੀਆਂ ਸਨੈਪ ਸਟੋਰੀਜ਼ ਵਿੱਚ ਫੈਸ਼ਨ ਦੀ ਗੱਲ ਘੱਟ ਅਤੇ ਸਿੰਗਿੰਗ ਦੀ ਝਲਕ ਜ਼ਿਆਦਾ ਨਜ਼ਰ ਆਉਂਦੀ ਹੈ। ਵੈਸੇ ਸਾਰਾ ਦਾ ਡ੍ਰੀਮ ਨਾ ਉਹਨਾਂ ਦੀਆਂ ਸਨੈਪ ਸਟੋਰੀਜ਼ ਵਿੱਚ ਕਾਫੀ ਕਲੀਅਰ ਨਜ਼ਰ ਆਉਂਦਾ ਹੈ। ਆਪਣੀ ਲੇਟੈਸਟ ਸਨੈਪ ਸਟੋਰੀ ਵਿੱਚ ਨਾ ਉਹਨਾਂ ਨੇ ਆਪਣੀ ਆਵਾਜ਼ ਵਿੱਚ ਗਾਇਆ ਹੋਇਆ ਸੌਂਗ ਨੱਚਣਾ ਸ਼ੇਅਰ ਕੀਤਾ ਹੈ, ਜਿਸ ਉੱਤੇ ਸਾਰਾ ਡਾਂਸ ਕਰਦੇ ਹੋਏ ਵੀ ਨਜ਼ਰ ਆ ਰਹੀ ਹੈ। ਵੈਸੇ ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਨਾ ਮਲਟੀ ਟੈਲੈਂਟਡ ਹੋਣਾ ਬਹੁਤ ਜ਼ਰੂਰੀ ਹੈ। ਐਸੇ ਸਾਰਾ ਗੁਰਪਾਲ ਨਾਲ ਵੀ ਨਾ ਕੁਛ ਇੱਦਾਂ ਹੀ ਹੈ। ਸਾਰਾ ਇੱਕ ਚੰਗੀ ਐਕਟਰ ਹੋਣ ਦੇ ਨਾਲ ਨਾਲ ਕਾਫੀ ਅੱਛੀ ਸਿੰਗਰ ਵੀ ਹੈ। ਵੈਲ ਅਸੀਂ ਉਹਨਾਂ ਦਾ ਸਿੰਗਿੰਗ ਟੈਲੈਂਟ ਤਾਂ ਆਲਰੇਡੀ ਦੇਖ ਚੁੱਕੇ ਹਾਂ, ਉਹ ਵੀ ਉਹਨਾਂ ਦੀਆਂ ਸਨੈਪ ਸਟੋਰੀਜ਼ ਦੇ ਥਰੂ। ਦਿਲ ਦਾ ਹਾਲ ਜੋ ਤੈਨੂੰ ਸੁਣਾਉਣਾ ਹੈ
ਚ ਖਪਾਉਂਦਾ ਸ਼ਾਇਦ ਹੁਣਾਈ ਦਿਲ ਦਾ ਹਾਲ ਜੋ ਤੈਨੂੰ ਸੁਣਾਈ। ਫਿਲਮ ਇੰਡਸਟਰੀ ਵਿੱਚ ਤਾਂ ਕਈ ਸਿੰਗਰਸ ਐਕਟਿਵ ਨੇ, ਪਰ ਇਹਨਾਂ ਵਿੱਚ ਕੁਝ ਅਜਿਹੇ ਵੀ ਨੇ ਜੋ ਵਰਸਟਾਈਲ ਨੇ। ਹੁਣ ਵਰਸਟਾਈਲ ਸਿੰਗਰਸ ਦੀ ਗੱਲ ਹੋ ਹੀ ਰਹੀ ਹੈ ਤਾਂ ਮਾਈਂਡ ਵਿੱਚ ਨਾ ਸਿਰਫ ਇੱਕੋ ਹੀ ਨਾਮ ਆਉਂਦਾ ਹੈ, ਉਹ ਹੈ ਫੇਮਸ ਸਿੰਗਰ ਹਰਸ਼ਦੀਪ ਕੌਰ ਦਾ। ਵੈਸੇ ਗੱਲ ਕਰੀਏ ਫੇਮਸ ਸਿੰਗਰ ਹਰਸ਼ਦੀਪ ਦੀ ਤਾਂ ਉਹ ਕਿਸੇ ਵੀ ਜੌਨਰ ਦਾ ਗਾਣਾ ਪਰਫੈਕਟਲੀ ਗਾ ਸਕਦੀ ਹੈ। ਸੂਫੀ ਤੋਂ ਲੈ ਕੇ ਗਜ਼ਲ ਤੱਕ ਹਰ ਤਰ੍ਹਾਂ ਦੀ ਸਿੰਗਿੰਗ ਵਿੱਚ ਨਾ ਹਰਸ਼ਦੀਪ ਮਾਹਿਰ ਹੈ। ਅਕਸਰ ਆਪਣੀਆਂ ਸਨੈਪ ਸਟੋਰੀ ਤੇ ਵੀ ਨਾ ਹਰਸ਼ਦੀਪ ਅਲੱਗ ਅਲੱਗ ਸੌਂਗਸ ਨੂੰ ਗਾ ਕੇ ਸ਼ੇਅਰ ਕਰਦੀ ਰਹਿੰਦੀ ਹੈ। ਵੈਸੇ ਪਿਛਲੇ ਹਫ਼ਤੇ ਨਾ ਜਿੱਥੇ ਉਹਨਾਂ ਨੇ ਆਪਣੀ ਸਨੈਪ ਸਟੋਰੀ ਤੇ ਗਜ਼ਲ ਗਾ ਕੇ ਸ਼ੇਅਰ ਕੀਤੀ ਸੀ, ਉੱਥੇ ਇਸ ਹਫ਼ਤੇ ਉਹਨਾਂ ਨੇ ਇੱਕ ਵਾਰ ਫਿਰ ਕੁਛ ਡਿਫਰੈਂਟ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਇਸ ਵਾਰ ਵੀ ਨਾ ਹਰਸ਼ਦੀਪ ਨੇ ਆਪਣੀ ਸਨੈਪ ਸਟੋਰੀ ਤੇ ਇੱਕ ਪਿਆਰਾ ਜਿਹਾ ਸੌਂਗ ਗਾ ਕੇ ਸ਼ੇਅਰ ਕੀਤਾ ਹੈ। ਤੁਸੀਂ ਵੀ ਸੁਣੋ ਤੇ ਇੰਜੋਏ ਕਰੋ ਹਰਸ਼ਦੀਪ ਦੀ ਆਵਾਜ਼ ਵਿੱਚ ਇਸ ਸੋਹਣੇ ਜਿਹੇ ਸੌਂਗ ਨੂੰ। ਪਰਵੀਸ਼ ਵਰਮਾ ਇੰਡਸਟਰੀ ਵਿੱਚ ਨਾ ਆਪਣੀ ਇਹ ਖਾਸ ਥਾਂ ਬਣਾ ਚੁੱਕੇ ਨੇ। ਉਹਨਾਂ ਦੀ ਫੈਨ ਫੋਲੋਇੰਗ ਦਾ ਕੋਈ ਜਵਾਬ ਨਹੀਂ। ਲੋਕ ਸਿਰਫ ਉਹਨਾਂ ਦੀ ਸਟਾਰ ਇਮੇਜ ਤੋਂ ਇਮਪ੍ਰੈਸ ਨਹੀਂ ਹੁੰਦੇ, ਬਲਕਿ ਜਿਸ ਤਰ੍ਹਾਂ ਨਾਲ ਉਹ ਆਪਣੀ ਪਰਸਨਲ ਲਾਈਫ ਵਿੱਚ ਵੀ ਰਹਿੰਦੇ ਨੇ ਨਾ, ਉਸ ਤੋਂ ਵੀ ਕਾਫੀ ਇੰਸਪਾਇਰਡ ਨੇ। ਵੈਸੇ ਉਹਨਾਂ ਦੀ ਸਨੈਪ ਸਟੋਰੀ ਨੂੰ ਦੇਖ ਕੇ ਨਾ ਕਹਿਣਾ ਪਊਗਾ ਕਿ ਉਹ ਜਦੋਂ ਫਰੈਂਡਸ ਨਾਲ ਹੁੰਦੇ ਆ ਨਾ ਕਾਫੀ ਮਸਤੀ ਕਰਦੇ ਹੈ। ਪਰਮੀਸ਼ ਅਕਸਰ ਕਹਿੰਦੇ ਨੇ ਕਿ ਦੋਸਤਾਂ ਤੋਂ ਬਿਨਾਂ ਲਾਈਫ ਕੁਛ ਵੀ ਨਹੀਂ। ਵੈਸੇ ਪਰਮੀਸ਼ ਲਈ ਨਾ ਉਹਨਾਂ ਦੇ ਫਰੈਂਡਸ ਕੀ ਮਾਇਨੇ ਰੱਖਦੇ ਨੇ ਇਹ ਤਾਂ ਅਸੀਂ ਸਾਰੇ ਹੀ ਜਾਣਦੇ ਆ, ਤੇ ਉਹਨਾਂ ਦੀ ਇਸ ਫਰੈਂਡਸ਼ਿਪ ਨੂੰ ਦਿਖਾਉਂਦਾ ਇੱਕ ਵੀਡੀਓ ਪਰਮੀਸ਼ ਦੇ ਫੈਨ ਨੇ ਉਹਨਾਂ ਨੂੰ ਭੇਜਿਆ। ਵੈਸੇ ਇਸ ਵੀਡੀਓ ਨੂੰ ਦੇਖ ਕੇ ਨਾ ਪਰਮੀਸ਼ ਇੰਨੇ ਖੁਸ਼ ਹੋਏ ਕਿ ਉਹਨਾਂ ਨੇ ਇਸ ਨੂੰ ਆਪਣੀ ਸਨੈਪ ਸਟੋਰੀ 'ਤੇ ਸ਼ੇਅਰ ਕੀਤਾ। ਵੈਲ ਇਸ ਦੇ ਨਾਲ ਨਾਲ ਨਾ ਉਹਨਾਂ ਨੇ ਆਪਣੇ ਫੈਨਸ ਨੂੰ ਇੱਕ ਬਹੁਤ ਹੀ ਖੂਬਸੂਰਤ ਮੈਸੇਜ ਲਿਖ ਕੇ ਥੈਂਕਸ ਵੀ ਕਿਹਾ। ਹਰਚੀਮਾ ਦਾ ਲੇਟੈਸਟ ਸੌਂਗ ਤਿੱਬਿਆਂ ਵਾਲਾ ਜੱਟ ਨਾ ਕਮਾਲ ਕਰ ਰਿਹਾ ਹੈ। ਵੈਸੇ ਫੈਨਸ ਦੇ ਨਾਲ ਨਾਲ ਸੈਲੀਬ੍ਰਿਟੀਜ਼ ਵੀ ਸੌਂਗ ਨੂੰ ਲੈ ਕੇ ਕ੍ਰੇਜ਼ੀ ਨੇ। ਲਾਸਟ ਐਪੀਸੋਡ ਵਿੱਚ ਨਾ ਅਸੀਂ ਤੁਹਾਨੂੰ ਦਿਖਾਇਆ ਸੀ ਕਿ ਜਸ ਮਾਨਕ ਨੇ ਸੌਂਗ ਨੂੰ ਲੈ ਕੇ ਇੱਕ ਖਾਸ ਸਟੋਰੀ ਅਪਡੇਟ ਕੀਤੀ ਸੀ, ਅਤੇ ਹੁਣ ਬਾਰੀ ਹੈ ਉਹਨਾਂ ਦੀ ਫੇਵਰੇਟ ਕੋਸਟਾਰ ਸਵਲੀਨਾ ਦੀ। ਜੀ ਹਾਂ, ਹੁਣ ਜਸ ਮਾਨਕ ਦੇ ਫੁੱਟਸਟੈਪ 'ਤੇ ਚੱਲਦੇ ਹੋਏ ਨਾ ਸਵਲੀਨਾ ਨੇ ਵੀ ਆਪਣੀ ਸਨੈਪ ਸਟੋਰੀ 'ਤੇ ਟਿੱਬਿਆਂ ਵਾਲਾ ਜੱਟ ਦਾ ਜ਼ਿਕਰ ਕੀਤਾ ਹੈ, ਉਹ ਵੀ ਆਪਣੇ ਸਟਾਈਲਿਸ਼ ਅੰਦਾਜ਼ ਵਿੱਚ। ਅੱਜ ਕੱਲ ਜਸ ਮਾਨਕ ਤੇ ਸਵਲੀਨਾ ਦੀ ਡੇਟਿੰਗ ਕਰਨ ਦੀ ਚਰਚਾ ਹੈ ਕਿ ਜਸ ਮਾਨਕ ਨੇ ਜਿਸ ਤਰੀਕੇ ਨਾਲ ਹਰਚੀਮਾ ਨੂੰ ਵਿਸ਼ ਕੀਤਾ ਉਸੇ ਤਰ੍ਹਾਂ ਸਵਲੀਨਾ ਨੇ ਵੀ ਕੀਤਾ ਹੈ। ਲੱਗਦਾ ਹੈ ਕਿ ਅੱਜ ਕੱਲ ਸਵਲੀਨਾ ਹਰ ਕੰਮ ਜਸ ਮਾਨਕ ਵਾਂਗ ਹੀ ਕਰਦੀ ਹੈ। ਫਿਲਹਾਲ ਤੁਸੀਂ ਇੰਜੋਏ ਕਰੋ ਸਵਲੀਨਾ ਦੀ ਸਟੋਰੀ ਨੂੰ। ਕੱਢਦਾ ਹਰ ਕੋਈ ਸਕੀਰੀ ਫਿਰਦਾ ਹੈ ਨੇੜੇ ਦੂਰ ਦੀ ਬੋਤਲ ਨੂੰ। ਅੱਜ ਕੱਲ ਮਲਟੀ ਟੈਲੈਂਟ ਲੋਕਾਂ ਦਾ ਜ਼ਮਾਨਾ ਹੈ। ਸਿੰਗਰਸ ਐਕਟਿੰਗ ਕਰ ਰਹੇ ਨੇ ਅਤੇ ਐਕਟਰ ਸਿੰਗਰ ਬਣ ਰਹੇ ਨੇ। ਵੈਸੇ ਸਿੰਗਿੰਗ ਵਿੱਚ ਇਹ ਨਵੀਂ ਐਂਟਰੀ ਕਿਸੇ ਹੋਰ ਦੀ ਨਹੀਂ ਬਲਕਿ ਅਪਾਰ ਸ਼ਕਤੀ ਖੁਰਾਨਾ ਦੀ ਹੈ। ਐਕਟਰ ਤਾਂ ਹੁਣ ਸਿੰਗਰ ਬਣ ਚੁੱਕੇ ਅਪਾਰ ਸ਼ਕਤੀ, ਅਤੇ ਨੀਤੀ ਮੋਹਨ ਦਾ ਗਾਇਆ ਹੋਇਆ ਲੇਟੈਸਟ ਗਾਣਾ ਕੁੜੀਏ ਨੀ ਨਾ ਕਾਫੀ ਪਸੰਦ ਕੀਤਾ ਜਾ ਰਿਹਾ ਹੈ। ਅਪਾਰ ਸ਼ਕਤੀ ਖੁਰਾਨਾ ਆਪਣੇ ਇਸ ਲੇਟੈਸਟ ਸੌਂਗ ਨੂੰ ਲੈ ਕੇ ਕਾਫੀ ਐਕਸਾਈਟਡ ਨੇ ਅਤੇ ਲਗਾਤਾਰ ਆਪਣੀ ਸਨੈਪ ਸਟੋਰੀਜ਼ ਨੂੰ ਅਪਡੇਟ ਕਰ ਰਹੇ ਨੇ। ਮੇਰੇ ਦਿਲ ਵਿੱਚ ਵਸ ਜਾ ਕੁੜੀਏ ਨੀ, ਤੇਰੇ ਬਿਨ ਮੈਂ ਨਹੀਂ ਉਹ ਜੱਚਦਾ ਕੁੜੀਏ ਨੀ, ਮੈਂ ਤੇਰਾ ਦੀਵਾਨਾ। ਲੱਗਦਾ ਹੈ ਕਿ ਅਪਾਰ ਸ਼ਕਤੀ ਖੁਰਾਨਾ ਨਾ ਇਸ ਸੌਂਗ ਉੱਤੇ ਡਾਂਸ ਕਰਨ ਦਾ ਕੋਈ ਵੀ ਮੌਕਾ ਨਹੀਂ ਛੱਡਣਾ ਚਾਹੁੰਦੇ, ਤੇ ਉਹਨਾਂ ਨਾਲ ਡਾਂਸ ਕਰਨ ਲਈ ਦੋ ਖਾਸ ਪਾਰਟਨਰ ਵੀ ਮਿਲ ਗਏ ਨੇ, ਜਿਨ੍ਹਾਂ ਨਾਲ ਮਿਲ ਕੇ ਨਾ ਅਪਾਰ ਸ਼ਕਤੀ ਨੇ ਸੌਂਗ ਉੱਤੇ ਜੰਮ ਕੇ ਠੁਮਕੇ ਲਗਾਏ ਨੇ। ਅਪਾਰ ਸ਼ਕਤੀ ਦਾ ਡੈਬਿਊ ਸੌਂਗ ਇੰਨਾ ਵੱਡਾ ਹਿੱਟ ਰਿਹਾ ਹੈ, ਐਸੇ ਵਿੱਚ ਇਸ ਖੁਸ਼ੀ ਨੂੰ ਡਾਂਸ ਕਰਕੇ ਸੈਲੀਬ੍ਰੇਟ ਕਰਨਾ ਤਾਂ ਬਣਦਾ ਹੀ ਹੈ। ਇਹ ਤਾਂ ਸੀ ਤੁਹਾਡੇ ਫੇਵਰੇਟ ਸਟਾਰਸ ਤੇ ਉਹਨਾਂ ਦੀ ਸਨੈਪ ਸਟੋਰੀਜ਼ ਦੀ ਗੱਲ, ਪਰ ਹੁਣ ਟਾਈਮ ਹੋ ਗਿਆ ਹੈ ਤੁਹਾਡੇ ਕੋਲੋਂ ਅਲਵਿਦਾ ਲੈਣ ਦਾ, ਪਰ ਇੱਕ ਵਾਅਦੇ ਦੇ ਨਾਲ ਕਿ ਜਲਦ ਹੀ ਹੋਵੇਗੀ ਮੁਲਾਕਾਤ
ਸਨੈਪ ਸਟੋਰੀਜ਼ ਦੇ ਇੱਕ ਹੋਰ ਬ੍ਰਾਂਡ ਨਿਊ ਐਪੀਸੋਡ ਦੇ ਨਾਲ। ਤਦ ਤੱਕ ਤੁਸੀਂ ਬਣੇ ਰਹੋ ਸਾਡੇ ਨਾਲ।